modulation. ड्राइवर बैठता हूं छोटी जी सीट आ जिसे ड्राइवर बैठ के चला हों देखो जी इतने बैठता जी आखो निकी सीट छोटी जी है ये पावर बहुत है वेखो आ पिछे इंजन है जरा पिछे इंजन इतने यार हाँ जी मैं ना हूँ बाल्टीमोर दे इत्थे सिटी बहुत सोहनी सिटी हैगी सामने मैं तो दिखाना वो बिल्डिंग सानू सामने दिखती है ना बहुत वधिया रात में सोहनी लगती है लाइटां बहुत सोहनिया लाई हुई वे हूँ टाइम मेरे को चार पाँच का टाइम हूँ सवेर के चार साढ़े चार होए आते जाते जाते अपन दिन चढ़ जाना इतों मेरिया बस थोड़ी मिले रह गई आखो जी कि सोहनी बिल्डिंग आ बहुत वधिया इन्होंने लाइट लाई हुई है इन्होंने आखो बहुत वधिया बाल्टीमोर की दिने ट्रैफिक देखने वाली है जी हूँ तो इतने बहुत घट है ना ट्रैफिक रात में सवेरे अपना बहुत घट आ
दिने दा बहुत ज़्यादा होंगी इतने रोड से ट्रैफिक, तो रात को वधिया जाने की ठीक होंदा, इतने ट्रकां नूं सौखा होंदा रात में लंघना। इतों ये बाईपास आ जी बाल्टी मोर का। आ लो जी आपां नूं हुण पहुँच गए। लो जी आपां नूं आउंदे आउंदे दिन चढ़ गया। ये वेखो किन्ना सोहना दिन चढ़िया होया। इतों रह गई मेरिया मीलां, थोड़ी मीलां रह गई मेरिया, तो आपां पहुँच जाना। आ वेखो आपां नूं आउंदे आउंदे दिन चढ़ गया। तो मैं बाल्टी मोर तो भी अगे आना है, तो इस करके फिर थोड़ा आप लग गया टाइम। तुहानूं रात दस्सिया है मैं भी मैं बाल्टी मोर के बिल्डिंग दिखा रहा है मैं, तो हूँ आप थोड़ा होर अगे जाना, तो फिर आप जाके फैक्ट्री मिलते हैं जी। वेखो किन्ना सोहना मौसम आ, किन्ना वधिया व्यू आ, बहुत सोहना व्यू है जी। आ वेखो क्या बात आ जी, सवेर जी देखने वाली होंगी है ना जी, सवेर का नज़ारा जो लैन वाला हों वक्रे हों, तो वेख सकते हो हूँ क्योंकि दिन चेंज हो गया, इस करके अपन इदा लगता हूँ जिमें दोपहर हो गई होंगी आ, पर लेकिन नहीं सवेर हुई हुई है। ये इतों चल के ना आप अगे मैं जाके ना ऑयल चेंज करवा, मैं स्पीडगो तो ऑयल चेंज करवा, तो ही ट्रक वाश करवा मैं, तो आप चल रही है। लो जी आप पहुँच चुके हैं स्पीडगो से, दूजी साइड मैं ना करवा के लेके आया ट्रक वाश, ना सॉरी मैं दूसरी साइड ना ट्रक ऑयल चेंज करवा के लेके आया, तो नाल ही इन्होंने ना ट्रक वाश करते हैं, तो ट्रक भी धोते हैं। मैं हम ट्रक धोने की वीडियो मैं करके बना रहा हाँ। उधर ना अंदर जिते मैं ऑयल चेंज करवाया वीडियो अलाउड नहीं थी उत्थे बनाना, तो मैं इस करके फिर मैं इधर मैं ट्रक वाश की वीडियो बना ली है। बहुत वधिया सोहना ट्रक धोंदे जी, ये मैं थल्लों भी धवाया ट्रक फलोर सारा कुछ, जी मैं इन्हों कली कली चीज दसती है, पुलिस भी बिच ही मार जी इन्होंने, तो ट्रक बहुत सोहना धोंदे आ। ऑयल चेंज करने की वीडियो मैं इस करके बनाई सॉरी, क्योंकि अंदर ना उत्थे उन्होंने लिखा है भी नो अपना कैमरा अलाउड नहीं है, तो इस करके मैं बनाई नहीं वीडियो। मैं चलो इन्होंने लाया हूँ स्पैशली ना, क्यों उन्होंने उन्होंने रूल भंग करना। आ वेखो किन्ना वधिया, आ वेखो जी अपना बहुत सोहना ट्रक धोता उन्होंने, आ वेखो किन्ना वधिया चमक रहा, बिच उन्होंने पुलिस भी मारी आ, तो बहुत सोहना ट्रक धोता उन्होंने। तो मैं हम रुकया सीगा इतने टीए ते नाल ही टीए सी उहदे नाल, टीए पेट्रो दोनों इकट्ठे ही है जी, तो इतने स्पीडगो वाले भी नाल ही आ, तो मैं तो तेल पाउणा हुण, तेल पा के फिर आप चलते अगे रोई। लो जी आप पहुँच चुके हैं न्यू जर्सी के बच्चे। आ वेखो जी न्यू जर्सी का वेखो नज़ारा, आ सामने स्टेडियम आ थले, तो मैं ना हूँ पुल के उपर चढ़ रहा हाँ वसिंगटन ब्रिज के उपर, तुम मैं दिखा ये वसिंगटन ब्रिज जी। आप पहला वाली वीडियो में दिखाया सीगा, तो हम दोबारे चलो आप फिर दिखा दें, ये सब तो मशहूर ब्रिज है जी इत न्यूयॉर्क जर्सी का। तो आखो इतने पानी वाले चिप लंघते हैं, तो एक पुल इतने इदा का भी है जर्सी के खुल भी जाता जी, फिर उपर है पुल इधर चके आना फिर चिप लंघता। आ वेखो किन्ना वधिया व्यू आ, उधर सारा चिप आ रहा जी, हले बहुत वधिया इतने व्यू आ जी ये, तो आप अगर चल के दिखाने। आ वेखो इधरली साइड भी आ सामने वो बिल्डिंग दिख दी ने तुहानू, वह दूर दूर तक न्यूयॉर्क दिल्डिंग दिख दी, न्यूयॉर्क जर्सी ये नाल नाल ही है जी, कोई ज्यादा बहुता फर्क नहीं है, पुल ही है जी गैप। आ वेखो जी पचम चल के मिलते हैं,
ਅਕਾਲ ਜੀ ਸਾਰਿਆਂ ਨੂੰ ਹੋਰ ਸੁਣਾਓ ਜੀ ਕਿੱਦਾਂ ਠੀਕ ਠਾਕ ਹੋ ਜੀ ਹਾਂਜੀ ਮੈਂ ਆਇਆ ਸੀਗਾ ਮੈਪਸ ਤੋਂ ਓਹਾਇਓ ਤੋਂ ਫਿਰ ਮੈਂ ਆਇਆ ਹੁਣ ਜਰਸੀ ਜਰਸੀ ਨੇ ਮੈਂ ਸਵੇਰੇ 10 ਵਜੇ ਮੈਂ ਲੋਡ ਡਿਲੀਵਰ ਕਰਨਾ ਸੀਗਾ ਅਤੇ ਇੱਥੋਂ ਮੇਰੀਆਂ ਸੀਗੀਆਂ ਓਹਾਇਓ ਤੋਂ ਮੀਲਾਂ ਮੇਰੀਆਂ 450 ਮੀਲਾਂ ਸੀਗੀਆਂ ਹੁਣ ਮੈਂ ਰੁਕਿਆ ਸੀਗਾ ਟੀਏ 'ਤੇ ਮੈਂ ਇਸ ਕਰਕੇ ਰੁਕਿਆ ਹੋਇਆ ਕਿਉਂਕਿ ਬ੍ਰੋਕਰ ਨੇ ਮੈਨੂੰ ਰੋਕਿਆ ਹੋਇਆ ਉਹ ਕਹਿੰਦਾ ਵੀ ਵੇਟ ਕਰ ਅੱਧਾ ਪੌਣਾ ਘੰਟਾ ਅਤੇ ਲੋਡ ਤੇਰਾ ਨਾ ਰੈਡੀ ਨਹੀਂ ਹੋਇਆ ਅਤੇ ਮੈਂ ਇੱਥੋਂ ਲੱਗ ਹੀ ਖੜਾ ਜੀ ਮੈਂ ਜਰਸੀ ਤੋਂ ਇੱਥੇ ਚੱਕਣਾ ਮੈਂ ਲੋਡ ਅਤੇ ਹੁਣ ਮੈਂ ਵੇਟ ਕਰ ਰਿਹਾ ਮੈਂ ਟੀਏ 'ਤੇ ਰੁਕਿਆ ਹੋਇਆ ਸੀਗਾ ਮੈਂ ਕਿਹਾ ਚਲੋ ਆਪਾਂ ਥੋੜ੍ਹਾ ਬਹੁਤ ਕੰਮ ਕਰ ਲੈਂਦੇ ਹਾਂ ਤੁਹਾਨੂੰ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀਗਾ ਵੀ ਮੈਂ ਜਦੋਂ ਵਿਹਲਾ ਖੜਾ ਹੋਵਾਂ ਜਾਂ ਮੈਂ ਕਿਤੇ ਵੇਟਰੀ 'ਚ ਖੜਾ ਜਾਂ ਟਰੱਕ ਸਟੋਪ 'ਤੇ ਖੜਾ ਜਾਂ ਘਰ ਖੜਾ ਮੈਂ ਕੋਈ ਨਾ ਕੋਈ ਕੰਮ ਮੈਂ ਕਰਨ ਲੱਗਿਆ ਨਾ ਜੀ ਮੈਂ ਨਾ ਤੁਹਾਨੂੰ ਅੱਜ ਦਿਖਾਉਣ ਜਾ ਰਿਹਾ ਮੈਂ ਬੰਪਰ ਜਿਹੜਾ ਅੱਗੇ ਲੱਗਿਆ ਸੀ ਟਰੱਕ ਦੇ ਨਾ ਉਹ ਮੈਂ ਬਲੈਕ ਕੀਤਾ ਮੈਂ ਕਲਰ ਲਿਆ ਸੀਗਾ ਵਾਲਮਾਰਟ ਦੇ ਵਿੱਚੋਂ ਮੈਂ ਲੈ ਕੇ ਆਇਆ ਸੀ ਕਲਰ ਉਹਨਾਂ ਬਲੈਕ ਕੀਤਾ ਮੈਂ ਕਲਰ ਅਤੇ ਉੱਪਰ ਉਹਦੇ ਔਰੇਂਜ ਕਲਰ ਦੀ ਮੈਂ ਰੱਸੀ ਜਾਂ ਰੱਸਾ ਆਪਾਂ ਜੋ ਵੀ ਕਹਿੰਦੇ ਹਾਂ ਨਾ ਉਹ ਲਪੇਟਣਾ ਮੈਂ ਉਹ ਮੈਨੂੰ ਆਈਡੀਆ ਆਇਆ ਜਦੋਂ ਇੰਡੀਆ ਆਉਂਦੇ ਸੀ ਨਾ ਉਦੋਂ ਨਾ ਮੈਂ ਜੀਪਾਂ 'ਤੇ ਦੇਖਦਾ ਹੁੰਦਾ ਸੀਗਾ ਜੀਪਾਂ ਬਣਦੀਆਂ ਜੀਪਾਂ ਨਾ ਮੈਂ ਮੋਡੀਫਾਈ ਜਿਹੜੀਆਂ ਆਪਾਂ ਕਰਵਾਉਂਦੇ ਹਾਂ ਜੀਪਾਂ ਉੱਧਰ ਕਰਵਾਉਂਦੇ ਆ ਲੋਕ ਇੱਧਰ ਵੀ ਕਰਵਾਉਂਦੇ ਆ ਗੋਰੇ ਅਤੇ ਮੈਂ ਉਹਨਾਂ ਤੋਂ ਆਈਡੀਆ ਲਿਆ ਬੰਪਰ ਵਧੀਆ ਲੱਗਿਆ ਹੋਇਆ ਮੈਂ ਕਲਰ ਲੈ ਕੇ ਆਏਗਾ ਵਾਲਮਾਰਟ ਦੇ ਵਿੱਚੋਂ ਅਤੇ ਰੱਸੀ ਮੈਂ ਲੈ ਲਈ ਸੀਗੀ ਟਰੱਕ ਸਟੋਪ ਤੋਂ ਅਤੇ ਹੁਣ ਮੈਂ ਤੁਹਾਨੂੰ ਮੈਂ ਚੱਲ ਕੇ ਦਿਖਾਉਂਦਾ ਬਾਹਰ ਬੰਪਰ ਦਾ ਮੈਂ ਕੱਲ੍ਹ ਕਾਲਾ ਆਪਣਾ ਕਰ ਲਿਆ ਸੀਗਾ ਬਲੈਕ ਬੰਪਰ ਮੈਂ ਕੱਲ੍ਹ ਕਰ ਲਿਆ ਸੀਗਾ ਬਲੈਕ ਅਤੇ ਮੈਂ ਅੱਜ ਨਾ ਰੱਸੀ ਵੀ ਲਪੇਟੀ ਸੀ ਪਹਿਲਾਂ ਮੈਂ ਦੇਖਿਆ ਮੈਂ ਕਿਹਾ ਟਰਾਈ ਕਰਕੇ ਦੇਖਦੇ ਹਾਂ ਵੀ ਕਿੱਦਾਂ ਦੀ ਲੱਗਦੀ ਆ ਬਹੁਤ ਵਧੀਆ ਲੱਗੀ ਆ ਜੀ ਔਰੇਂਜ ਕਲਰ ਬਲੈਕ 'ਤੇ ਤਾਂ ਤੁਹਾਨੂੰ ਪਤਾ ਹੀ ਫਿਰ ਜੱਜ ਜਾਣਾ ਹੈ ਨਾ ਅਤੇ ਹੁਣ ਮੈਂ ਤੁਹਾਨੂੰ ਬਾਹਰ ਚੱਲ ਕੇ ਦਿਖਾਉਂਦਾ ਫਿਰ ਦੱਸਿਓ ਤੁਸੀਂ ਕਮੈਂਟ ਕਰਕੇ ਤੁਹਾਨੂੰ ਕਿੱਦਾਂ ਦੀ ਲੱਗੀ ਬੰਪਰ ਕਿੱਦਾਂ ਦਾ ਲੱਗਿਆ ਰੱਸੀ ਕਿੱਦਾਂ ਦੀ ਲੱਗੀ ਅਤੇ ਮੈਂ ਚੱਲਦਾ ਹੁਣ ਬਾਹਰ ਤੁਹਾਨੂੰ ਦਿਖਾਉਂਦਾ ਮੈਂ ਹੁਣ ਮੈਂ ਟਰੱਕ ਅੰਦਰੋਂ ਕਲੀਨ ਕਰ ਲਿਆ ਜੀ ਤੁਸੀਂ ਵੀਡੀਓ ਨੂੰ ਲਾਈਕ ਸਬਸਕ੍ਰਾਈਬ ਕਰਦੇ ਰਹਿਣਾ ਆਪਾਂ ਤੁਹਾਨੂੰ ਮਿਲਦੇ ਹਾਂ ਵੀਡੀਓ ਦੇ ਐਂਡ 'ਤੇ ਆਓ ਆਪਾਂ ਤੁਹਾਨੂੰ ਬਾਹਰ ਚੱਲ ਕੇ ਦਿਖਾਉਂਦੇ ਹਾਂ ਬੰਪਰ ਕਿੱਦਾਂ ਦਾ ਲੱਗਿਆ ਓਕੇ ਬਾਏ ਮਿਲਦੇ ਹਾਂ ਵੀਡੀਓ ਦੇ ਲਾਸਟ ਹਾਂਜੀ ਆ ਬਲੈਕ ਕਲਰ ਨਾ ਜਿਹੜਾ ਕੀਤਾ ਹੈ ਬੰਪਰ ਮੇਰਾ ਇਹ ਮੈਂ ਸਟੋਰ ਦੇ ਵਿੱਚੋਂ ਲੈ ਕੇ ਆਇਆ ਸੀਗਾ ਮੈਂ ਕਲਰ ਵਾਲਮਾਰਟ ਦੇ ਵਿੱਚੋਂ ਅਤੇ ਆਹ ਤੁਸੀਂ ਰੱਸਾ ਵੀ ਦੇਖ ਰਹੇ ਹੋ ਮੇਰਾ ਲਾਇਆ ਹੋਇਆ ਅਤੇ ਇੱਥੇ ਨਾ ਮੈਂ ਕਰਨਾ ਸੈਂਟਰ ਦੇ ਵਿੱਚ ਮੈਥੋਂ ਇੱਧਰ ਜ਼ਿਆਦਾ ਹੋ ਗਿਆ ਸਾਈਡ 'ਚ ਅਤੇ ਇਹਨੂੰ ਰੱਸੇ ਨੂੰ ਮੈਂ ਸੈਂਟਰ ਦੇ ਵਿੱਚ ਕਰਨਾ ਅਤੇ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਸਹੀ ਕਰਕੇ ਮੈਂ ਦਿਖਾਊਂਗਾ ਤੁਹਾਨੂੰ ਮੈਂ ਅਤੇ ਫਿਰ ਤੁਸੀਂ ਵੀ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ ਸੋਰੀ ਕਿੱਦਾਂ ਦਾ ਲੱਗਿਆ ਤੁਹਾਨੂੰ ਬੰਪਰ ਆਹ ਵੇਖੋ ਸਾਰਾ ਮੈਂ ਬੰਪਰ ਨਾ ਬਲੈਕ ਕਰਤਾ ਇਹ ਪਹਿਲਾਂ ਸਿਲਵਰ ਕਲਰ ਸੀਗਾ ਜੀ ਤੁਸੀਂ ਦੇਖਿਆ ਵੀਡੀਓ ਦੇ ਵਿੱਚ ਅਤੇ ਇਹ ਮੈਂ ਸਾਰਾ ਹੁਣ ਬੰਪਰ ਮੈਂ ਬਲੈਕ ਕਰਤਾ ਮੈਂ ਸਟੋਰ ਦੇ ਵਿੱਚੋਂ ਲੈ ਕੇ ਆਇਆ ਸੀਗਾ ਕਲਰ ਦੋ ਸੀਸੀਆਂ ਲੈ ਕੇ ਆਇਆ ਸੀਗਾ ਮੈਂ ਆਪਣਾ ਪ੍ਰੈਸ਼ਰ ਕਲਰ ਹੁੰਦਾ ਉਹ 'ਚ ਵੱਜਦਾ ਹੁੰਦਾ ਜੀ ਅਤੇ ਉਹ ਮੈਂ ਲੈ ਕੇ ਆਇਆ ਸੀਗਾ ਅਤੇ ਆਹ ਵੇਖੋ ਮੈਂ ਸਾਰਾ ਹੀ ਕਰਦਾ ਬਲੈਕ ਅਤੇ ਤੁਸੀਂ ਵੀ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ ਜੀ ਬੰਪਰ ਅਤੇ ਆਉਣਾ ਰੱਸੀ ਨੂੰ ਮੈਂ ਖੋਲ੍ਹਣਾ ਖੋਲ੍ਹ ਕੇ ਮੈਂ ਇਹਨੂੰ ਸੈਂਟਰ ਦੇ ਵਿੱਚ ਕਰਨਾ ਜੀ ਮੈਂ ਸੈਂਟਰ ਦੇ ਵਿੱਚ ਮੈਂ ਕਰਦਾ ਇਹਨੂੰ ਹੁਣ ਮੈਂ ਖੋਲ੍ਹ ਕੇ ਅਤੇ ਫਿਰ ਤੁਸੀਂ ਦੱਸੋ ਤੁਹਾਨੂੰ ਕਿੱਦਾਂ ਲੱਗਿਆ ਮੈਂ ਰੁਕਿਆ ਸੀਗਾ ਟੀਏ 'ਤੇ ਆਹ ਤੁਹਾਨੂੰ ਦਿਖਾ ਰਿਹਾ ਮੈਂ ਟੀਏ 'ਤੇ ਰੁਕਿਆ ਹੋਇਆ ਸੀਗਾ ਇੱਥੇ ਮੇਰਾ ਨਾ ਲੋਡ ਲੇਟ ਹੋ ਗਿਆ ਅਤੇ ਮੈਨੂੰ ਡਿਸਪੈਚਰ ਕਹਿੰਦਾ ਵੀ ਇੱਥੇ ਵੇਟ ਕਰ ਅਤੇ ਅੱਧਾ ਪੌਣਾ ਘੰਟਾ ਵੇਟ ਕਰ ਫਿਰ ਉਦੋਂ ਤੱਕ ਤੇਰਾ ਲੋਡ ਆ ਜਾਊਗਾ ਅਤੇ ਹੁਣ ਮੈਂ ਕਲਿੱਪ ਜੇ ਜਿਪ ਟਾਈ ਲਾਈ ਹੋਈ ਹੈ ਮੈਂ ਇਹ ਹੁਣ ਕੱਟ ਦੇਣੀ ਆ ਅਤੇ ਬੰਪਰ ਨੂੰ ਆਪਣਾ ਰੱਸਾ ਥੋੜ੍ਹਾ ਜਿਹਾ ਨਾ ਮੈਂ ਇੱਧਰ ਕਰਨਾ ਸੈਂਟਰ ਦੇ ਵਿੱਚ ਉਹ ਦੂਜੀ ਸਾਈਡ ਜ਼ਿਆਦਾ ਹੋ ਗਿਆ ਦੂਸਰੀ ਸਾਈਡ ਨਾ ਜ਼ਿਆਦਾ ਹੋ ਗਿਆ ਅਤੇ ਹੁਣ ਮੈਂ ਇਹਨੂੰ ਇੱਧਰ ਨੂੰ ਕਰਨਾ ਅਤੇ ਫਿਰ ਤੁਹਾਨੂੰ ਦਿਖਾਉਂਦੇ ਜੀ ਆਪਾਂ ਕਰਕੇ ਇਹਨੂੰ ਓਕੇ ਹਾਂਜੀ ਹੁਣ ਇਹਨੂੰ ਮੈਂ ਨਾ ਖੋਲ੍ਹਣ ਲੱਗਿਆ ਜਿਪ ਟਾਈ ਨਾ ਮੈਂ ਕੱਟ ਰਿਹਾ ਇੱਕ ਜਿਪ ਟਾਈ ਮੇਰੀ ਲਾਈ ਹੋਈ ਸੀਗੀ ਲੋਹੇ ਦੀ ਅਤੇ ਇੱਕ ਸੀਗੀ ਪਲਾਸਟਿਕ ਦੀ ਹੁਣ ਮੈਂ ਇਹਨੂੰ ਖੋਲ੍ਹ ਰਿਹਾ ਅਤੇ ਕਾਫ਼ੀ ਜਾਣੀ ਦੀ ਉਹਨਾਂ ਨੇ ਲੋਹੇ ਦੀ ਨਾ ਕੱਟਣੀ ਬਹੁਤ ਮੁਸ਼ਕਿਲ ਸੀਗੀ ਅਤੇ ਉਹਨੂੰ ਟਾਈਮ ਲੱਗਿਆ ਮੈਂ ਕੱਟ ਰਿਹਾ ਪਲਾਸ ਦੇ ਨਾਲ ਇਹ ਉਹਨੂੰ ਮੈਂ ਤੁਹਾਨੂੰ ਦੱਸ ਕਹਿੰਦਾ ਪਹਿਲਾਂ ਮੈਂ ਨਾ ਰੱਸਾ ਮੇਰੇ ਜ਼ਿਆਦਾ ਹੋ ਗਿਆ ਉੱਧਰ ਕਿਉਂਕਿ ਮੈਂ ਲਾ ਕੇ ਦੇਖਦਾ ਟਰਾਈ ਕਰਕੇ ਦੇਖਦਾ ਸੀਗਾ ਵੀ ਕਿੱਥੇ ਕੁ ਤੱਕ ਆ ਸਕਦਾ ਆ ਅਤੇ ਹੁਣ ਮੈਂ ਇਹਨੂੰ ਖੋਲ੍ਹ ਕੇ ਨਾ ਦੁਬਾਰਾ ਰੱਸਾ ਮੈਂ ਇੱਧਰ ਨੂੰ ਕਰਨਾ ਮੈਂ ਸੈਂਟਰ ਦੇ ਵਿੱਚ ਹੁਣ ਮੈਂ ਦੂਜੀ ਵੀ ਕੱਟਣ ਲੱਗਿਆ ਮੈਂ ਉੱਧਰ ਤਾਂ ਪਲਾਸਟਿਕ ਲਾਈ ਹੋਈ ਸੀਗੀ ਇੱਧਰ ਇੱਕ ਸਾਈਡ 'ਤੇ ਮੈਂ ਲਾਈ ਹੋਈ ਲੋਹੇ ਦੀ ਅਤੇ ਹੁਣ ਮੈਨੂੰ ਕੱਟ ਕੇ ਦੁਬਾਰਾ ਹੁਣ ਮੈਂ ਸੈਂਟਰ ਦੇ ਵਿੱਚ ਕਰਨਾ ਫਿਰ ਤੁਸੀਂ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ ਬੰਪਰ ਮੈਂ ਬਲੈਕ ਕਰਦਾ ਸੀਗਾ ਕਿਉਂਕਿ ਬਲੈਕ ਸੋਹਣਾ ਲੱਗਦਾ ਟਰੱਕ ਦਾ ਕਲਰ ਵੀ ਉੱਦਾਂ ਦਾ ਅਤੇ ਰੱਸੇ ਦਾ ਕਲਰ ਮੈਂ ਇਸ ਕਰਕੇ ਲਿਆ ਕਿਉਂਕਿ ਬਲੈਕ 'ਤੇ ਇਹ ਕਲਰ ਔਰੇਂਜ ਕਲਰ ਨਾ ਸੋਹਣਾ ਲੱਗਦਾ ਜੀ
इंडिया मैं जीपा तो देखता रहा, इधर गोरे भी गोरियां भी लवाए होंगे आ, उस तो आइडिया आया मैं जी आप रस्सा लपेटता जी आखो तुम वेख सकते हो मैं ना सेंटर के करना है पहला मैं खोल लिया इन खोल के दोबारा फिर मैं हमने सेंटर किया तो तुम वेख सकते हो ये कमेंट करके जरूर दसो जी थानू कि लग्या आखो जी तो आप हम इतों चल रहे जी हम मेरे को ना लोड आ गया मैंने लोड सेंड करता उन्होंने डिस्पैचर ने तो लोड चक के हम मैं जाना अगे दोबारा फिर मैं जाना इतों हाँ जी मैपस में जाना जी मैं तो क्योंकि मैपस में हम जाना मैं परसों ये ले जाके हम मैं कड़ा लोड कर लेना आयो घर चले जाना हूँ मैं तो लोड मैं आ गया मैं फोन किया दूजे ड्राइवर वीर होना वह भी उस फैक्ट्री से है जितों मैं लोड चकना चाहिए तो आप जरूर मिला चल के आप चलते हाँ जो रस्से का काम से बंपर का वो अपना हो गया तो अज मैं ना अंदर लिया के जी आ छोटा ट्रक जोड़ा पिया ये मैं टीए तो लिया है बहुत सोहना लगे मैं ट्रक ये तो आ कैमरा पहले ही बच्चों ने लिया मैं ट्रक के लिया है मैं चल थोड़ी बहुत वीडियो ये बना लिया करा तो आखो जी तुम दस्यो कि लगे तुम ट्रक आ जिदा आप हीरे नहीं होंगे मोती उदा का उन्हों का बना बनाया हुआ है तो अंदर कुछ मैं आ लाया तो कंबल लाया जो मैट उन्हें नहीं लगे अपने गड्डिया के अगे तो ये मैं आप ही घट घट लाया सारा है ये मैं टीए तो लिया है कपड़ा तो कुछ चलते आप हम अगे न तीन चार ब्रिज एक ही है सेम जे आना क्यों भी दोबारा खानी कुछ दिखा लग गया इतने तीन चार ब्रिज आ जोड़े अपन वेखन बिल्कुल एक जे लगते जी तो कुछ आप चलते हम अगे लोड चक्कन चलते हाँ तो उत्थे चल के आप दूजा भी मिलाने तो फिर आप जाके मिला हायो आखो जी आप पहुँच गए इतने ब्रिज से ये ब्रिज तो उतरने सार ही आप फैक्ट्री चले जाना तो उत्थे दूजे वीर हूँ भी बैठे आ फिर आप चल के उन्होंने मिलाने हेलो हाय सांझी जरूर करा आखो जी काफी बड़ा मॉल है जी जो तुम देख रहे हैं मॉल के नाल ही स्टेडियम आ स्टेडियम भी काफी बड़ा है स्टेडियम इतने गेम होंगे बास्केटबॉल हाँ जी इतनी खेली जाती है आ ना जी हाँ स्टेडियम का जो तुम देख रहे ना ये नाम है स्टेडियम का फिलाडेल्फिया एगलेस ये ना जी चल के मिलते जी हूँ फैक्ट्री आओ जी जर्सी तो जो लोड चकना है मैं वो मैं आ गया इतने तो डोर पर लाया है ट्रक तो
ਇੱਥੇ ਨਾ ਅੱਜ ਤਿੰਨੇ ਇੱਕੋ ਪਲੇਅਰ ਟਰੱਕ ਇਕੱਠੇ ਹੋ ਗਏ ਆ ਅਤੇ ਸੋਨੀ ਵੀਰੇ ਹੋਣੀ ਵੇਚੀ ਹੈਗੇ, ਮੈਂ ਤੁਹਾਨੂੰ ਮਿਲਾਉਂਦਾ ਉਹਨਾਂ ਦੇ ਨਾਲ, ਮੈਂ ਉਹਨਾਂ ਟਰੱਕ ਦੇ ਅੰਦਰ ਚੱਲਿਆ ਮੈਂ। ਆਹ ਵੇਖੋ ਜੀ, ਆਹ ਖੜ੍ਹੇ ਆਪਣੇ ਤਿੰਨੇ ਟਰੱਕ, ਤਿੰਨੇ ਕੰਪਨੀ ਦੇ ਟਰੱਕ ਖੜ੍ਹੇ ਇਹ, ਅਤੇ ਆਹ ਸੋਨੀ ਵੀਰੇ ਹੋਣਾ ਟਰੱਕ ਖੜ੍ਹਾ ਸੈਂਟਰ ਦੇ ਵਿੱਚ, ਉਹ ਪਰੇ ਹੈਪੀ ਵੀਰ ਦਾ ਟਰੱਕ ਖੜ੍ਹਾ, ਇਹਦੇ ਨਾਲ ਟਰੱਕ ਖੜ੍ਹਾ ਜੀ ਮੇਰਾ, ਅਤੇ ਇੱਥੇ ਲੋਡ ਚੱਕਣਾ ਜੀ ਆਪਾਂ ਨੇ, ਇੱਕ ਫੈਕਟਰੀ 'ਚ ਚੱਕਣਾ ਜੀ ਲੋਡ, ਲਾਏ ਹੋਏ ਡੋਰਾਂ 'ਤੇ ਟਰੱਕ, ਅਤੇ ਜਿੱਥੇ ਲਾਉਣਾ ਆ ਡਿਲੀਵਰ ਕਰਨਾ ਉਹ ਵੀ ਇੱਕ ਫੈਕਟਰੀ 'ਚ ਕਰਨੇ ਆ ਜੀ। ਇਹ ਕਦੇ ਕਦੇ ਇੱਦਾਂ ਹੋ ਜਾਂਦੀ ਹੈ ਜੀ। ਅਤੇ ਅੱਜ ਆਪਾਂ ਤੁਹਾਨੂੰ ਹੁਣ ਅੰਦਰ ਚੱਲਦੇ ਹਾਂ, ਵੀਰੇ ਹੁਣਾਂ ਨਾਲ ਹਲੋ ਹਾਈ ਸਾਂਝੀ ਕਰਵਾਉਂਦੇ ਹਾਂ ਜੀ। ਹਾਂਜੀ, ਅੱਜ ਅਸੀਂ ਲੋਡ ਚੱਕਣ ਆਏ ਹਾਂ ਇੱਕ ਕੰਪਨੀ ਦੇ ਵਿੱਚੋਂ, ਅਤੇ ਟਰੱਕ ਡੋਰ 'ਤੇ ਲੱਗੇ ਹੋਇਆ, ਮੇਰਾ ਟਰੱਕ ਲੱਗਿਆ 6 ਨੰਬਰ ਡੋਰ 'ਤੇ, ਅਤੇ ਉੱਧਰ ਹੈਪੀ ਵੀਰਾ ਵੀ ਆਇਆ ਹੋਇਆ, ਅਤੇ ਸੋਨੀ ਵੀਰੇ ਹੋਣੀ ਵੀ ਇੱਥੇ ਦੋਨੇ, ਸੁਖਦੇਵ ਭਾਅ ਜੀ, ਅਤੇ ਇਹਨਾਂ ਕੋਲ ਹੁਣ ਮੈਂ ਟਰੱਕ ਦੇ ਵਿੱਚ ਆਇਆ ਸੀਗਾ, ਅਤੇ ਆਪਾਂ ਇਹਨਾਂ ਦੇ ਨਾਲ ਹਲੋ ਸਾਂਝੀ ਕਰਦੇ ਹਾਂ, ਅਤੇ ਤੁਸੀਂ ਵੀ ਭਾਅ ਜੀ ਆ ਜਾਓ, ਹਲੋ ਸਾਂਝੀ ਕਰੋ ਜੀ। ਅਸੀਂ ਤਿੰਨੇ ਇੱਕ ਕੰਪਨੀ 'ਚ ਲੋਡ ਚੱਕਣਾ ਸੀਗਾ, ਅਤੇ ਆਹ ਵੇਖੋ ਜੀ, ਆਹ ਵੀਰੇ ਹੋਣੀ ਬੈਠੇ ਆ, ਵੇਟ ਕਰ ਰਹੇ ਆ ਪੇਪਰਾਂ ਦੀ। ਇੱਧਰ ਵੀਰ ਜੀ ਸੁਖਦੇਵ ਸਿੰਘ ਜੀ USA, ਉੱਧਰ ਵੀਰ ਜੀ ਦਿਕਸੀਰ ਸਿੰਘ ਜੀ ਜੰਗਪੁਰੀ ਸਾਹਿਬ ਬੈਠੇ ਆ, ਆਰਾਮ ਕਰ ਰਹੇ ਆ ਜੀ। ਅਤੇ ਇੱਕ ਕੰਪਨੀ 'ਚ ਲੋਡ ਚੱਕਣਾ ਹੈਗਾ, ਉਹ ਦੂਜੀ ਸਾਈਡ ਵੀ ਟਰੱਕ ਖੜ੍ਹਾ ਆਪਣਾ ਇਸੇ ਕੰਪਨੀ ਦਾ ਜੀ, ਅਤੇ ਅਸੀਂ ਜਾ ਕੇ ਲੋਡ ਤਿੰਨਾਂ ਨੇ ਹਵਾਏ ਨੂੰ ਜਾਣਾ, ਅਤੇ ਆਪਾਂ ਵੀਰ ਜੀ ਹੈਲੋ ਹਵਾਏ ਜ਼ਰੂਰ ਕਹੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਸੰਗਤ ਨੂੰ, ਦੇਖਣ ਵਾਲੇ ਵੀਡੀਓ ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂਜੀ ਭਾਅ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਵੀਰ ਸਾਰੇ ਗੁਰਪੇਜ ਭਾਅ ਜੀ ਨੂੰ ਲਾਈਕ ਕਰੋ, ਇਹਨਾਂ ਦੀ ਵੀਡੀਓ ਸ਼ੇਅਰ ਕਰਿਆ ਕਰੋ ਦੱਬ ਕੇ। ਹਾਂਜੀ ਥੈਂਕ ਯੂ ਭਾਅ ਜੀ, ਥੈਂਕ ਯੂ ਜੀ। ਜਿਹੜੀ ਬਿਮਾਰੀ ਚੱਲਦੀ ਆ ਕਰੋਨਾ ਦੀ, ਤੋਂ ਸੇਫ ਰਹੋ, ਬਚ ਕੇ ਹਾਂਜੀ ਹਾਂਜੀ ਘਰ ਦੇ ਵਿੱਚ ਆਪਣੇ ਬੱਚਿਆਂ ਨੂੰ ਪਰਿਵਾਰ ਨੂੰ ਬਚਾ ਕੇ ਰੱਖੋ, ਖੁਸ਼ ਰਹੋ, ਆਬਾਦ ਰਹੋ। ਥੈਂਕ ਯੂ, ਥੈਂਕ ਯੂ ਜੀ।